ਸਕੂਲ ਜੇ ਮੰਗਲ ਸਿੰਘ ਦੇ ਸਕੂਲ ਦੀ ਗੱਡੀ ਜੇ ਇੱਥੇ ਚਲਾਉਣ ਲੱਗਾ ਹੈ ਗੋਲੀ ਤੇ ਗੋਲੀ ਚੱਲੀ ਨਹੀਂ ਡਰਾਈਵਰ ਤੇ ਲੱਗਾ ਹੈ ਮਾਰਨ ਆਹ ਬੱਚੇ ਵਿੱਚ ਆਹ ਇਹਦਾ ਮੋਟਰਸਾਈਕਲ ਤਿੰਨਰੀ ਦੱਬਿਆ ਡਰਾਈਵਰ ਆਖਣ ਡਿਆ ਤਿੰਨੇਰੀ ਰਾਹ ਨਹੀਂ ਇਹ ਦਿੱਤਾ ਆਉਂਦਾ ਆਹ ਵੇਖੋ ਬੱਚੇ ਵਿਚਾਰੇ ਜਾਣੀ ਵਾਲੇ ਰੋਡ ਤੇ पंजाब के अमृतसर में जलंधर रोड पर गांव झंडियाला के निकट मंगलवार दोपहर 2:30 बजे रास्ता नहीं देने पर नाराज बाइक सवार युवक ने बच्चों से भरी स्कूल बस पर गोलियां चला दी। चालक ने बस को साइड पर सुरक्षित रोकने के बाद लोगों की मदद से आरोपी बाइक सवार को काबू कर पेड़ से बांध दिया। इस पर युवक ने लोगों के साथ गाली गलौज करना शुरू कर दिया तो लोगों ने उसकी पिटाई कर दी। SP योगराज सिंह ने बताया कि झंडियाला पुलिस ने मौके पर पहुंचकर बाइक सवार युवक को हिरासत में लेकर उसके कब्जे से पिस्तौल बरामद कर ली है। इसमें पुलिस कार्रवाई कर रही है। हालांकि वहीं अफसर कुलदीप सिंह ने जानकारी दी कि गोलियां चली ही नहीं। झंडियाला थाना क्षेत्र के गांव नवा पिंड निवासी हरिंदर सिंह ने बताया कि प्राइवेट स्कूल की बस वह चलाते हैं। मंगलवार दोपहर वह बस स्कूल के बच्चों को लेकर उनके घरों तक छोड़ने जा रहे थे कि जब वे जानिया गांव के निकट पहुंचे तो पीछे से आ रहे बाइक सवार युवक ने हॉर्न बजाकर रास्ता मांगा। बस के आगे एक ऑटो रिक्शा होने के कारण रास्ता नहीं मिल पाया, जिससे आरोपी ने अपनी बाइक लाकर उनकी बस के आगे खड़ी कर दी और 2 बार बस पर फायरिंग की। उन्होंने कंडक्टर की मदद से किसी तरह बच्चों का बचाव किया। हिम्मत दिखाते हुए राहगीरों की मदद से गोलियां चलाने वाले युवक को भी काबू किया। वहां पहुंचे राहगीरों ने युवक को समझाने की कोशिश की, लेकिन युवक नशे में धुत था। नशेड़ी युवक ने बस पर गोलियां चलाई, वहीं तीसरी फायर जब करने की कोशिश की तो वो फायर नहीं कर सका और गोली पिस्तौल में ही अटक गई। पुलिस ने आरोपी को कब्जे में लेते हुए पिस्तौल भी बरामद कर ली है और आगे की कार्रवाई की जा रही है। देखिए झंडियाला गुरु से कवरजीत सिंह लाडी की विशेष रिपोर्ट। गोलियां है पिस्तौल च ना उदा मेरा नाम बलबीर सिंह, मैं ट्रांसपोर्ट इंचार्ज झंडियाला गुरु सेंट जोसेफ एलीट कॉन्वेंट स्कूल दा हां। बलबीर सिंह जी की गल हुई है जी, की मसला थी? गल अज मैनूं 2:30 ते कोई अणजाण बंदे ने फोन किया कि तुहाडी गड्डी ते फायर होया, क्योंकि मेरे हर गड्डी ते मेरा नंबर आ पिछे, मैं ट्रांसपोर्ट इंचार्ज हाँ। तो मैं उस वेले तुरंत ये मुंडा ड्राइवर आ सर दा साडे दा, मैं इहनूं फोन किया भा आप थाने चलीए। थाने आण के पता किया अपना ड्राइवरस भी आ गए, इन्हां ने फिर दस्सिया भई इदां मुंडा कोई जाणियां दा ही, जाणियां दा सुणिया वा कि उहने साडे ते 3 फायर किए आ, ते इन्हां फड़ के फिर उहनूं जफा पा लिया मुंडे ने, फड़ के ढा लिया वा ते पिस्टल इहदा उहने इहने खोह लिया वा। हुण चिर नूं पुलिस आ गई आ, पुलिस ने फिर इधर ले आंदा झंडियाला। जिहड़े 3 फायर किए किसे दे लगा नहीं, उह लगण तों बचा आ गया, पर फायर उहने कढे 3 लगा नहीं किसे दे, क्यों छोटे छोटे बच्चे ही
ਉਹ ਸਹਿਮ ਗਏ ਉਸ ਵੇਲੇ ਵਿਚਾਰੇ ਬੱਚੇ ਅਜੇ ਵੀ ਕਈਆਂ ਬੱਚਿਆਂ ਦਾ ਫੋਨ ਆਉਣ ਡਿਆ ਰੋਣ ਡਿਆ ਘਰ ਜਾ ਕੇ ਇਹ ਸਾਡੀ ਲਾ ਦੀ ਸਥਿਤੀ ਕਮਜ਼ੋਰ ਹੈ ਜੀ ਸਾਡੇ ਤਾਂ ਲਾ ਹੀ ਹੈ ਨਹੀਂ ਕੋਈ ਵੀ ਲਾ ਐਂਡ ਆਰਡਰ ਦਾ ਨਾਂ ਹੀ ਹੈ ਨਹੀਂ ਗਾ ਸਥਿਤੀ ਤਾਂ ਕਮਜ਼ੋਰ ਹੋਣੀ ਹੈ ਹਾਂਜੀ ਭਾਅ ਜੀ ਕੀ ਨਾਮ ਜੀ ਮੇਰਾ ਨਾਂ ਹਰਿੰਦਰ ਸਿੰਘ ਹਰਿੰਦਰ ਸਿੰਘ ਜੀ ਕੀ ਗੱਲ ਹੋਈ ਆ ਜੀ ਅੱਜ ਭਾਅ ਜੀ ਅਸੀਂ ਕੌਨਵੈਂਟ ਸਕੂਲ ਤੋਂ ਜੰਡਿਆਲਾ ਗੁਰੂ ਤੋਂ ਮੈਂ ਬੱਸ ਲੈ ਕੇ ਗਿਆ ਕੋਈ 2:25 ਦਾ ਟਾਈਮ ਸੀ ਜੰਡਿਆਲੇ ਤੋਂ ਜੋ ਸ਼ੇਖ ਪਤਨ ਜਾਈਏ ਤਾਂ ਜਾਣੀਆਂ ਸੜਕ ਜਾਂਦੀ ਆ ਉੱਥੇ ਮੈਂ ਗਿਆ ਤਾਂ ਉੱਥੇ ਇੱਕ ਮੋਟਰਸਾਈਕਲ 'ਤੇ ਮੁੰਡਾ ਆਇਆ ਪਿੱਛੋਂ ਉਹਨੇ ਇੱਕ ਵਾਰੀ ਹਾਰਨ ਮਾਰਿਆ ਅਤੇ ਅੱਗੇ ਆਟੋ ਖੜਿਆ ਇੱਕ ਸਾਈਡ 'ਤੇ ਅਤੇ ਉਹਨੂੰ ਮੈਂ ਹੱਥ ਦਿੱਤਾ ਵੀ ਇੱਕ ਮਿੰਟ ਰੁਕ ਜਾ ਮੈਂ ਸਾਈਡ 'ਤੇ ਕਰਕੇ ਗੱਡੀ ਡੱਕਦਾ ਮੈਂ ਸਾਈਡ 'ਤੇ ਗੱਡੀ ਡੱਕ ਕੇ ਉਹਨੂੰ ਰਾਹ ਦੇ ਦਿੱਤਾ ਉਹਨੇ ਅੱਗੇ ਆ ਕੇ ਅਤੇ ਪਿਸਟਲ ਕੱਢ ਲਿਆ ਪਿਸਟਲ ਕੱਢ ਕੇ ਤਾਂ ਉਹਨੇ 3 ਫਾਇਰ ਕੱਢੇ ਅੱਗੋਂ ਅਤੇ 3 ਚਲੋ ਲੱਗਿਆ ਕੋਈ ਨਹੀਂ ਸਾਨੂੰ ਅਤੇ ਹੋਰ ਕੋਈ ਗੱਲ ਨਹੀਂ ਉਹਨੂੰ ਨਾ ਅਸੀਂ ਕੋਈ ਗਲਤ ਬੋਲਿਆ ਨਾ ਕੁਛ ਨਹੀਂ ਪਹਿਲਾਂ ਉਹਨੇ ਜਿਹੜਾ ਮੇਰੇ ਨਾਲ ਕਨੈਕਟਰ ਉਤਰਿਆ ਸਹਿਨਾਜਦੀਪ ਉਹਦੇ ਵੱਲ ਸਿੱਧਾ ਇੱਦਾਂ ਮਾਰਿਆ ਫਿਰ ਮੇਰੀ ਡਰਾਈਵਰ ਸਾਹਿਬ ਬਾਰੀ ਖੋਲ੍ਹ ਕੇ ਮੇਰੇ ਵਾਲੀ ਸਾਈਡ ਨੂੰ ਕੱਢਿਆ ਉਹਨਾਂ ਨੇ ਬੱਚੇ ਵਿੱਚ ਬੈਠੇ ਸੀ ਕਿੰਨੇ ਬੱਚੇ ਸਨ ਬੱਚੇ ਉਹ 45 ਬੱਚੇ ਹੈਗੇ ਬੱਚਿਆਂ ਨੂੰ ਛੱਡਣ ਜਾ ਰਹੇ ਹਾਂਜੀ ਛੱਡਣ ਜਾਂਦੇ ਆ ਪਹਿਲਾਂ ਤੁਹਾਡੇ ਨਾਲ ਕੋਈ ਹੋਵੇ ਰੰਜਿਸ਼ ਬਾਜੀ ਨਹੀਂ ਕਦੀ ਉਹਨੂੰ ਮੈਂ ਬੰਦੇ ਨੂੰ ਦੇਖਿਆ ਨਾ ਮੈਂ ਜਾਣਦਾ ਹੀ ਉਹਨੂੰ ਕੀ ਟਾਈਮ ਸੀ ਤੇ ਕਿਹੜੀ ਜਗ੍ਹਾ ਤੇ ਸੀ ਇਹ ਜਿਹੜੀ ਜੰਡਿਆਲੇ ਤੋਂ ਜਾਣੀਆਂ ਸੜਕ ਜਾਂਦੀ ਹੈ ਉੱਤੇ 2:25 ਦਾ ਟਾਈਮ ਹੋਗਾ ਕਿਹੜੇ ਸਕੂਲ ਦੀ ਬੱਸ ਚਲਾਉਂਦੇ ਇਹ ਸੈਂਟ ਸੋਲਜਰ ਕਾਨਵਰਟ ਜੰਡਿਆਲਾ ਗੁਰੂ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ ਹਾਂਜੀ ਪੁਲਿਸ ਉੱਥੇ ਆ ਗਈ ਉਹਨੂੰ ਲੈ ਕੇ ਆਏ ਹੁਣ ਅੱਗੇ ਆਉਂਦੇ ਜੋ ਵੀ ਕਾਰਵਾਈ ਹੋਊਗੀ ਉੱਥੇ ਮੌਕੇ ਤੇ ਹੀ ਫੜਿਆ ਗਿਆ ਬੰਦਾ ਹਾਂਜੀ ਮੌਕੇ ਤੇ ਅਸੀਂ ਖੁਦ ਉਹਨਾਂ ਮੈਂ ਤੇ ਉਹ ਮੇਰੇ ਨਾਲ ਜਿਹੜਾ ਕਨੈਕਟਰ ਸੀ ਉਹਨੇ ਫੜਿਆ ਸੀ ਅਸੀਂ ਢਾ ਕੇ ਉਹਨੂੰ ਖੋ ਕੇ ਪਿਸਟਲ ਫਿਰ ਬੰਨਿਆ ਉੱਥੇ ਦਰਖਤ ਨਾਲ ਬੰਨ ਕੇ ਪਿਸਟਲ ਜਿਹੜਾ ਸੀ ਉਹਨਾਂ ਦਾ ਮੁਲਾਜ਼ਮ ਆਇਆ ਤੇ ਫਿਰ ਉਹਦੇ ਹਵਾਲੇ ਕਰਤਾ ਸੀ ਦੱਸਿਆ ਜਾਂਦਾ ਕਿ ਉਸ ਮੁੰਡੇ ਨੇ ਨਸ਼ਾ ਵੀ ਕੀਤਾ ਨਸ਼ਾ ਤੇ ਹੁਣ ਪੁਲਿਸ ਇਨਕੁਆਇਰੀ ਕਰੇਗੀ ਵੀ ਕੀ ਕੀਤਾ ਕੀ ਨਹੀਂ ਅਸੀਂ ਤਾਂ ਫੜ ਕੇ ਜੋ ਸਾਡੀ ਕਾਰਵਾਈ ਵੀ ਪਿਸਟਲ ਖੋ ਕੇ ਤੇ ਪੁਲਿਸ ਦੇ ਹਵਾਲੇ ਕਰਤਾ ਕਿਹਦੇ ਕਨਸ ਤੇ ਜਾ ਰਿਹਾ ਸੀ ਹਾਂਜੀ ਉਹ ਗੱਡੀ ਕੀ ਚਲਾ ਰਿਹਾ ਸੀ ਉਹ ਮੋਟਰਸਾਈਕਲ ਤੇ ਜਾ ਰਿਹਾ ਸੀ ਪਲਸਰ ਮੋਟਰਸਾਈਕਲ ਅੱਜ ਜੰਗਿਆਲੇ ਗੁਰੂ ਵਿੱਚ ਸੰਤ ਸੋਲੀਏ ਸਕੂਲ ਹੈ ਉੱਥੇ ਦੇ ਬੱਚੇ ਲੈ ਕੇ ਬੱਸ ਜਾ ਰਹੇ ਸੀ ਜਿਹੜਾ ਡਰਾਈਵਰ ਆ ਉਹ ਹਰਿੰਦਰ ਸਿੰਘ ਬੱਸ ਦਾ ਡਰਾਈਵਰ ਆ ਜਦੋਂ ਜਾਣੀਆਂ ਤੋਂ ਥੋੜ੍ਹਾ ਦੇਰ ਪਹਿਲੇ ਬੱਸ ਜਾ ਰਹੀ ਸੀ ਅਤੇ ਇੱਕ ਮੋਟਰਸਾਈਕਲ 'ਤੇ ਨਸ਼ੇੜੀ ਜਿਹਾ ਨਾਮ ਦਾ ਵਿਅਕਤੀ ਸੀ ਉਹ ਬੱਸ ਦੇ ਅੱਗੇ ਆ ਗਿਆ ਅਤੇ ਜਦੋਂ ਬੱਸ ਦੇ ਰਸਤਾ ਮੰਗਿਆ ਬੱਸ ਵਾਲੇ ਡਰਾਈਵਰ ਨੇ ਅਤੇ ਉਹ ਅੱਗੇ ਖਲੋ ਗਿਆ ਵੀ ਮੈਂ ਜਿਵੇਂ ਨਸ਼ਾ ਕੀਤਾ ਹੋਇਆ ਸੀ ਅਤੇ ਬੱਸ ਦਾ ਡਰਾਈਵਰ ਜਿਹੜਾ ਥੱਲੇ ਉਤਰਿਆ ਅਤੇ ਇਹ ਗੁੱਥਮ ਗੁੱਥਾ ਇੱਕ ਦੂਜੇ ਨਾਲ ਹੋ ਗਿਆ ਅਤੇ ਜਾਣੂ ਇਹ ਗੁੱਥਮ ਗੁੱਥਾ ਹੁੰਦੇ ਨੇ ਅਤੇ ਆਪਣਾ ਉਹ ਵੈਪਨ ਜਿਹੜਾ ਨਾ ਪਿਸਟਲ ਉਹ ਕੱਢ ਲਿਆ ਪਿਸਟਲ ਕੱਢ ਕੇ ਅਤੇ ਕੋਸ਼ਿਸ਼ ਕੀਤੀ ਉਹ ਗੁੱਥਮ ਗੁੱਥਾ ਹੋਣ ਦੀ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋਇਆ ਉੱਥੋਂ ਮੌਕੇ ਤੋਂ ਬੱਸ ਵਿੱਚ ਲਗਭਗ 40-45 ਬੱਚੇ ਸੀ ਕੋਸ਼ਿਸ਼ ਕੀਤੀ ਪਰ ਫਾਇਰ ਨਹੀਂ ਹੋਇਆ ਉਹਨੂੰ ਫੜ ਲਿਆ ਜਿਹੜਾ ਹੈਗਾ ਆਪਣੇ ਕਾਰਜ ਸਿੰਘ ਆ ਨਾ ਕਾਰਜ ਸਿੰਘ ਨਸ਼ੇੜੀ ਜਿਹਾ ਮੋਟਰਸਾਈਕਲ 'ਤੇ ਸੀ ਹਾਂ ਉਹ ਰਸਤਾ ਮੰਗ ਚਾਂਦ ਜਾਣੀਆਂ ਪਿੰਡ ਦਾ ਨਸ਼ੇੜੀ ਜਿਹਾ ਬੰਦਾ ਹੈਗਾ ਇਹੋ ਜਾਣੀਆਂ ਪਿੰਡ ਦਾ ਹੈਗਾ ਕਾਰਜ ਸਿੰਘ ਨਾਂ ਆ ਕਾਰਜ ਸਿੰਘ ਸਾਨੂੰ ਬਦਲਵਾਗ ਸਿੰਘ ਗੋਲੀ ਨਹੀਂ ਚੱਲੀ ਕੋਈ ਗੱਲ ਨਹੀਂ ਹੈਗੀ ਇੱਥੇ ਮੌਕੇ 'ਤੇ ਅਜੇ ਵੈਰੀਫਾਈ ਕਰਦੇ ਹਾਂ ਅਸੀਂ ਮੌਕੇ 'ਤੇ ਹੁਣ ਫੜਿਆ ਸੀ ਪਿਸਟਲ ਹੈ ਅਸੀਂ ਹੁਣ ਤਫਤੀਸ਼ ਕਰਦੇ ਹਾਂ ਤਫਤੀਸ਼ ਦਾ ਜੋ ਸਾਹਮਣੇ ਆਇਆ ਉਹ ਅੱਗੇ ਤੁਹਾਨੂੰ ਫਿਰ ਦੱਸ ਦਿੱਤਾ ਇਹ ਸਾਡੀ ਪੁਲਿਸ ਪਾਰਟੀ ਮੌਕੇ 'ਤੇ ਪਹੁੰਚ ਗਈ ਹੈ ਅਤੇ ਉਹਨੂੰ ਫੜ ਲਿਆ ਮੌਕੇ 'ਤੇ ਹਾਂ ਨਹੀਂ ਕੁੱਟਮਾਰ ਨਹੀਂ ਕੋਈ ਹੋ ਗਈ ਗੁੱਥਮ ਗੁੱਥਾ ਉਹਨਾਂ ਡਰਾਈਵਰ ਨਾਲ ਜ਼ਰੂਰ ਹੋਇਆ ਅਤੇ ਮੌਕੇ 'ਤੇ ਸਾਡੀ ਪੁਲਿਸ ਪਾਰਟੀ ਪਹੁੰਚੀ ਉਹਨੂੰ ਮੌਕੇ 'ਤੇ ਫੜ ਲਿਆ ਨਹੀਂ ਪਤਾ ਨਹੀਂ ਕੋਈ ਇਹੋ ਜਿਹੀ ਗੱਲ ਵਧੀਆ ਵਾਲੀ ਗੱਲ ਹੈਗੀ ਅਤੇ ਪੁਲਿਸ ਪਾਰਟੀ ਹਾਂ ਕੋਈ ਨਹੀਂ ਉਹ ਕਾਰਵਾਈ ਕਰ ਰਹੀ ਹੈ ਨਸ਼ੇੜੀ ਕਿਸਮ ਦਾ ਬੰਦਾ ਹੈਗਾ ਮਾਮਲਾ ਦੇਖਦੇ ਹੁਣ ਇਨਵੈਸਟੀਗੇਸ਼ਨ ਕਰਦੇ ਪੂਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜੋ ਵੀ ਸਾਹਮਣੇ ਆਇਆ ਉਹਦੇ ਖਿਲਾਫ਼ ਕਾਰਵਾਈ ਕਰਾਂਗੇ